ਬਹਾਦਰ ਸਿੰਘ ਜੀ ਜਿਹੜੀ ਬੀਤੇ ਦਿਨੀ ਭਾਈ ਜਸਵੀਰ ਸਿੰਘ ਜੀ ਰੋਡੇਜ ਦੇ ਸਪੁੱਤਰ ਗੁਰਮਤ ਸਿੰਘ ਜੀ ਗ੍ਰਿਫਤਾਰੀ ਕੀਤੀ ਗਈ ਸੀ, ਉਹਦੇ ਸੰਬੰਧ 'ਚ ਅੱਜ ਇੱਕ ਮੀਟਿੰਗ ਰੱਖੀ ਸੀ ਜਲੰਧਰ, ਅਤੇ ਕੀ ਅੱਜ ਉਸ ਮੀਟਿੰਗ ਦੇ ਵਿੱਚ ਸਾਰਾ ਕੁਛ ਹੋਇਆ? ਉਹਦੇ ਵਿੱਚ ਵਿਚਾਰਾਂ ਕੀਤੀਆਂ ਗਈਆਂ, ਜਿਹੜੀ ਸਿੱਖ ਕੌਮ ਹੈ ਨਾ, ਜਦੋਂ 47 ਵਿੱਚ ਦੇਸ਼ ਦਾ ਆਜ਼ਾਦ ਹੋ ਗਿਆ, ਪਰ ਸਿੱਖ ਕੌਮ ਜਿਹੜੀ ਆਜ਼ਾਦੀ ਗੁਲਾਮ ਵਿੱਚ ਚੱਲੀ ਆ ਰਹੀ ਆ, ਕਿਉਂਕਿ ਇਹਨਾਂ ਨੂੰ 47 ਵਿੱਚ ਜਦੋਂ ਸਿੱਖ ਕੌਮ ਦੇਸ਼ ਆਜ਼ਾਦ ਹੋਇਆ, ਇਹਨੂੰ ਕਿਹਾ ਕਿ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇਵਾਂਗੇ ਸਿੱਖਾਂ ਨੂੰ ਕਿ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਤੁਸੀਂ 47 ਤੋਂ ਲੈ ਕੇ ਬਾਅਦ ਦੇਖ ਲਓ, ਉਹਦੇ ਵਿੱਚ ਸਾਨੂੰ ਕਿਹਾ ਗਿਆ ਕਿ ਇਹ ਜਰਾਇਮ ਪੇਸ਼ਾ ਕੌਮ ਆ, ਉਹਦੇ ਵਿੱਚ ਸਾਡੇ ਨਾਲ ਜੋ ਬੇਇਨਸਾਫੀਆਂ ਹੁੰਦੀਆਂ ਜਲਦੀਆਂ ਆ ਰਹੀਆਂ, ਉਹਦਾ ਅੱਜ ਦਾ ਇਹ ਸਿੱਟਾ ਆ। ਉਹ ਤੋਂ ਪਹਿਲਾਂ ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਪੋਤੇ ਆ ਭਾਈ ਗੁਰਮੁਖ ਸਿੰਘ ਜੀ, ਕਿਉਂਕਿ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਉਹਨਾਂ ਦੇ ਭਤੀਜੇ ਸੀ, ਉਹਨਾਂ ਦੇ ਬੇਟੇ ਆ ਇਹ। ਇਹਨਾਂ ਨੇ ਜਦੋਂ ਉਹ ਸੂਰੀ ਨੇ ਉੱਥੇ ਆਪਣੇ ਸੰਤਾਂ ਦੇ ਖਿਲਾਫ ਬਿਆਨ ਲਾਏ ਕਿ ਉਹਨਾਂ ਨੇ ਉਹਦੀਆਂ ਫੋਟੋ ਦੇ ਉੱਤੇ ਕਿੰਤੂ ਪ੍ਰੰਤੂ ਕੀਤਾ ਹਰਿਮੰਦਰ ਸਾਹਿਬ 'ਚ ਕੀਤਾ, ਉੱਦਣ ਉਹਦੇ ਸੂਰੀ ਦੇ ਘਰ ਦੇ ਮੂਹਰੇ ਆ ਕੇ ਗੁਰਮੁਖ ਸਿੰਘ ਨੇ ਵੰਗਾਰਿਆ। ਉਹਨਾਂ ਨੂੰ ਏਜੰਸੀਆਂ ਨੂੰ ਇਹ ਲੱਗਿਆ ਕਿ ਜਿਹੜਾ ਗੁਰਮੁਖ ਸਿੰਘ ਆ ਇਹ ਸੰਤਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਪੋਤਾ ਆ, ਤਾਂ ਕਿ ਜਿਹੜੇ ਉਹਨਾਂ ਨੂੰ ਇਸ ਕਰਕੇ ਉੱਦਾਂ ਦਾ ਉਹ ਏਜੰਸੀਆਂ ਦੇ ਅੱਖਾਂ ਦੇ ਵਿੱਚ ਰੜਕਦਾ ਸੀ, ਕਿਉਂਕਿ ਉਹ ਇੱਕ ਬਹੁਤ ਯੋਧਾ ਵੀ ਆ, ਸੂਰਮਾ ਵੀ ਆ, ਉਹਦਾ ਸਰੀਰ ਬਹੁਤ ਉਹਨੇ ਕਮਾਇਆ ਹੋਇਆ ਆਪਣਾ। ਅਤੇ ਅੱਜ ਦਾ ਜਿਹੜਾ ਇਕੱਠ ਸੀਗਾ, ਇਹ ਸਿਰਫ ਰੋਸ ਵਜੋਂ ਇਕੱਠ ਕੀਤਾ ਗਿਆ ਕਿ ਸਿੱਖਾਂ ਦੇ ਨਾਲ ਧੱਕਾ, ਜਿਹੜੀ ਏਜੰਸੀਆਂ ਅਤੇ ਬਾਦਲ ਸਰਕਾਰ ਵੀ ਧੱਕਾ ਕਰਦੀ ਆਈ ਆ, ਅਤੇ ਹੁਣ ਜਿਹੜੀ ਕੈਪਟਨ ਦੀ ਸਰਕਾਰ ਆ ਉਹ ਵੀ ਧੱਕਾ ਕਰਕੇ ਜਿਹੜਾ ਗੁਰਮੁਖ ਸਿੰਘ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਿਆ ਗਿਆ, ਨਜਾਇਜ਼ ਉਹ 'ਤੇ ਹਥਿਆਰ ਪਾਏ ਗਏ, RDX ਪਾਈ ਗਈ ਆ, ਹੋਰ ਕਈ ਕੁਛ ਜਿਹੜਾ ਹੈਗਾ ਉਹ ਸਿਰਫ ਪਾਇਆ ਗਿਆ, ਅਤੇ ਰਿਮਾਂਡ ਚੱਲ ਰਿਹਾ ਉਹਨਾਂ ਦਾ। ਭਾਈ ਜਸਵੀਰ ਸਿੰਘ ਨੇ ਵੀ ਇਹ ਗੱਲ ਦੱਸੀ ਆ ਕਿ ਜਦੋਂ ਪਹਿਲਾਂ ਉਹ 2 ਘੰਟੇ ਉਹਨਾਂ ਨੇ ਤਲਾਸ਼ੀ ਲਈ, ਘਰ ਦੇ ਵਿੱਚ ਕੋਈ ਵੀ ਇਤਰਾਜ਼ਯੋਗ ਸਮੱਗਰੀ ਨਹੀਂ ਮਿਲੀ। ਅਤੇ ਇਹ ਜਿਹੜਾ ਹੈ, ਅਸੀਂ ਜਿੰਨੀ ਅੱਜ ਦੇ ਇਕੱਠ ਨੇ ਬਹੁਤ ਘੋਰ ਨਿੰਦਿਆ ਕੀਤੀ ਇਸ ਗੱਲ ਦੀ, ਅਤੇ ਇਹ ਬਹੁਤ ਮਾੜੀ ਗੱਲ ਆ ਸਰਕਾਰਾਂ ਵਾਸਤੇ, ਕਿਉਂਕਿ ਸੰਤਾਂ ਦਾ ਜਿਹੜਾ ਪਰਿਵਾਰ ਆ ਉਹਦੇ ਵਿੱਚ ਜਦੋਂ ਉਹਨਾਂ ਦਾ ਕੋਈ ਕਸੂਰ ਨਹੀਂ, ਇੱਕ ਪ੍ਰੈਸ ਦਾ ਪ੍ਰੈਸ ਚਲਾ ਰਹੇ ਹੋ, ਅੱਜ ਦੀ ਆਵਾਜ਼ ਉਹਨਾਂ ਦੇ ਜਿਹੜੇ ਐਡੀਟਰ ਆ ਉਹ, ਅਤੇ ਇਹ ਜਿਹੜਾ ਸਰਕਾਰਾਂ ਵਾਸਤੇ ਬਹੁਤ ਉਹਨੂੰ ਤੁਰੰਤ ਰਿਹਾ ਕਰਨਾ ਚਾਹੀਦਾ, ਅਤੇ ਉਹਨਾਂ ਨੂੰ ਇਸ ਗੱਲ ਦੀ ਮਾਫ਼ੀ ਮੰਗਣੀ ਚਾਹੀਦੀ ਕਿ ਬਿਲਕੁਲ ਗਲਤ ਜਿਹੜੀ ਉਹਨੂੰ ਗ੍ਰਿਫਤਾਰ ਕੀਤਾ ਗਿਆ।